ਕਣਕਾਂ ਦੀ ਵਾਢੀ ਦੇ ਸਮੇਂ ਐਲਰਜੀ, ਸਾਹ ਦੀ ਪਰੇਸ਼ਾਨੀ ਤੇ ਹੋਰ ਸਮੱਸਿਆਵਾਂ ਬਹੁਤ ਹੀ ਜ਼ਿਆਦਾ ਵੱਧ ਜਾਂਦੀਆਂ ਹਨ। ਆਓ ਇਹਨਾਂ ਦਾ ਸੌਖਾ ਜਿਹਾ ਇਲਾਜ ਕਰੀਏ। सत श्री अकाल जी, मैं हाँ डॉक्टर गगनप्रीत कौर ते तुसी वेख रहे हो पंजाबी आयुर्वेदिक रसोई। अज असी एक बहुत ही आसान जी दवाई बनावांगे जिहड़ी कि इस मौसम दे विच जो बहुत ज़्यादा एलर्जी हो रही है, खास तौर ते जिन्हां दे लंग्स पहलां तो ही कमज़ोर हुंदे हन या जिहड़े पहलां तो ही दमे या साह दे मरीज हन, उन्हां दी जिहड़ी परेशानी है इस समय बहुत ज़्यादा वध जांदी है, पर इह सारियां लई ही बहुत फायदेमंद है। इस दवाई नूं बनाउण दे लई असी बहेड़े दा चूरन लै रहे हां। त्रिफला चूरन बारे तुसी सब ने सुनिया होना है। त्रिफला दे विच 3 चीज़ां हुंदियां हन, आंवला, हरड़ ते बहेड़ा। उसका एक अहम हिस्सा है बहेड़े दा चूरन। बहेड़ा जिहड़ा है इसनूं विभीतक भी कहा जाता है। भीतक दा मतलब है भै दूर करन वाला, डर दूर करन वाला, ते विभीतक दा मतलब है किसी भी बीमारी दा डर चक्कन वाला। इन्ना ताकतवर ये चूरन हुंदा है। ਤੁਸੀਂ ਇਸ ਨੂੰ ਚੱਟ ਕੇ ਦੇਖੋਗੇ ਤਾਂ ਇਹ ਹਲਕਾ ਜਿਹਾ ਕੜਵਾਹਟ ਵਾਲਾ ਹੁੰਦਾ ਹੈ ਤੇ ਕਸੈਲਾ ਮੂੰਹ ਨੂੰ ਕੱਸ ਦਿੰਦਾ ਹੈ। ਚੂਰਨ ਦੀ ਮਾਤਰਾ ਅਸੀਂ 40 ਗ੍ਰਾਮ ਲਈ ਹੈ ਤੇ ਇਸ ਦਾ ਦੂਸਰਾ ਜਿਹੜਾ ਹਿੱਸਾ ਹੈ ਦਵਾਈ ਦਾ ਉਹ ਹੈ ਗੁੜ। ਗੁੜ ਜੇ ਤੁਹਾਨੂੰ ਪੁਰਾਣਾ ਮਿਲ ਜਾਏ ਤਾਂ ਬਹੁਤ ਹੀ ਜ਼ਿਆਦਾ ਚੰਗਾ ਹੈ। ਗੁੜ ਅਸੀਂ 50 ਗ੍ਰਾਮ ਦੀ ਮਾਤਰਾ ਦੇ ਵਿੱਚ ਲਿਆ ਹੈ। ਗੁੜ ਦੇ ਵਿੱਚ ਵੀ ਇਹ ਸ਼ਕਤੀ ਹੁੰਦੀ ਹੈ ਕਿ ਜਿਹੜੇ ਡਸਟ ਪਾਰਟੀਕਲਸ ਨੇ ਜਾਂ ਬਰੀਕ ਬਰੀਕ ਕਣ ਨੇ ਇਹਨਾਂ ਨੂੰ ਇਹ ਆਪਣੇ ਅੰਦਰ ਮਿਕਸ ਕਰਕੇ ਹੇਠਾਂ ਸਾਡੇ ਪੇਟ ਦੇ ਵਿੱਚ ਉਤਾਰ ਦਿੰਦਾ ਹੈ, ਜਿਸ ਦੇ ਨਾਲ ਜਿਹੜੇ ਧੂੜ ਮਿੱਟੀ ਦੇ ਕਣ ਹਨ, ਐਲਰਜੀ ਵਾਲੇ ਕਣ ਹਨ, ਉਹ ਸਾਡੇ ਲੰਗਸ 'ਚ ਜਾਣ ਦੀ ਬਜਾਏ ਪੇਟ ਰਾਹੀਂ, ਮਲ ਦੁਆਰ ਰਾਹੀਂ ਬਾਹਰ ਨਿਕਲ ਜਾਂਦੇ ਹਨ ਤੇ ਇਹ ਡਿਟੌਕਸ ਕਰਦਾ ਹੈ ਸਾਡੇ ਖੂਨ ਨੂੰ ਵੀ ਤੇ ਸਾਡੇ ਸਰੀਰ ਨੂੰ ਵੀ। ਇਸੇ ਤਰ੍ਹਾਂ ਬਹੇੜੇ ਦਾ ਜਿਹੜਾ ਚੂਰਨ ਹੈ ਇਹ ਵੀ ਪੂਰੀ ਬਾਡੀ ਦੀ ਸਫਾਈ ਕਰਦਾ ਹੈ। ਗੁੜ ਨੂੰ ਅਸੀਂ ਥੋੜਾ ਜਿਹਾ ਕੁੱਟ ਲੈਣਾ ਹੈ। ਗੁੜ ਦੀ ਮਾਤਰਾ ਅਸੀਂ ਥੋੜੀ ਜਿਹੀ ਜ਼ਿਆਦਾ ਵੀ ਲੈ ਸਕਦੇ ਹਾਂ। ਗੁੜ ਜੇ ਤੁਸੀਂ ਨਾ ਵੀ ਬਿਨੋ ਥੋੜਾ ਜ਼ਿਆਦਾ ਵੀ ਚਲਾ ਜਾਏਗਾ ਤਾਂ ਕੋਈ ਡਰ ਨਹੀਂ। ਇਸੇ ਤਰੀਕੇ ਚੂਰਨ ਵੀ ਤੁਸੀਂ ਗਿਣ ਕੇ 4-5 ਚਮਚ ਲੈ ਸਕਦੇ ਹੋ। ਹੁਣ ਅਸੀਂ ਇਸ ਦੇ ਵਿੱਚ 5 ਤੋਂ 6 ਕਾਲੀਆਂ ਮਿਰਚਾਂ ਜਿਹੜੀਆਂ ਹਨ ਇਹਨਾਂ ਨੂੰ ਕੁੱਟ ਕੇ ਥੋੜਾ ਜਿਹਾ ਬਰੀਕ ਕਰਕੇ ਉਹ ਵੀ ਇਸ ਦੇ ਵਿੱਚ ਰਲਾ ਦੇਣੀਆਂ ਹਨ। ਇਹ ਬਹੁਤ ਜ਼ਿਆਦਾ ਸੂਖਸ਼ਮ ਹੁੰਦੀ ਹੈ। ਇਸ ਦੇ ਨਾਲ ਜਿਹੜੀ ਦਵਾਈ ਹੈ ਉਹ ਸਰੀਰ ਦੇ ਅੰਦਰ ਤੱਕ ਅਸਰ ਕਰਦੀ ਹੈ। ਇਸ ਕਰਕੇ ਥੋੜੀ ਜਿਹੀ ਮਾਤਰਾ ਦੇ ਵਿੱਚ ਅਸੀਂ ਇਸ ਨੂੰ ਪਾਉਂਦੇ ਹਾਂ ਤਾਂ ਦਵਾਈ ਦੀ ਜਿਹੜੀ ਐਬਜ਼ੌਰਪਸ਼ਨ ਹੈ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ। ਦੂਸਰਾ ਇਹ ਸ਼ਵਾਸਹਰ ਹੈ, ਸਾਹ ਦੇ ਰੋਗਾਂ ਲਈ ਬਹੁਤ ਜ਼ਿਆਦਾ ਵਧੀਆ ਹੈ ਤੇ ਵਧੀ ਹੋਈ ਜਿਹੜੀ ਕਫ ਹੈ ਉਹਨੂੰ ਘਟਾਉਣ ਦੇ ਵਿੱਚ ਬਹੁਤ ਮਦਦ ਕਰਦੀ ਹੈ। ਬਹੇੜੇ ਦੇ ਚੂਰਨ ਦੀ ਸ਼ਕਤੀ ਵਧਾਉਣ ਦੇ ਲਈ ਅਸੀਂ ਇਹ ਕੁੱਟੀ ਹੋਈ ਕਾਲੀ ਮਿਰਚ ਇਸ ਦੇ ਅੰਦਰ ਮਿਕਸ ਕਰ ਦਿਆਂਗੇ। ਕਾਲੀ ਮਿਰਚ ਥੋੜੀ ਜਿਹੀ ਤਾਸੀਰ ਵਿੱਚ ਗਰਮ ਹੁੰਦੀ ਹੈ, ਇਸ ਕਰਕੇ ਬਹੁਤ ਹੀ ਥੋੜੀ ਮਾਤਰਾ ਵਿੱਚ ਲਈ ਹੈ ਤੇ ਬਹੇੜਾ ਜਿਹੜਾ ਹੈ ਇਹਦਾ ਵੀਰਯ ਤਾਂ ਹੈ ਗਰਮ, ਯਾਨੀ ਕਿ ਇਹਦੀ ਤਾਸੀਰ ਗਰਮ ਹੈ, ਪਰ ਇਹਦਾ ਜਿਹੜਾ ਰਸ ਹੈ ਉਹ ਕਸ਼ਾਏ ਯਾਨੀ ਕਿ ਕਸੈਲਾ ਹੁੰਦਾ ਹੈ ਤੇ ਇਹਦਾ ਵਿਪਾਕ ਮਧੁਰ ਹੁੰਦਾ ਹੈ। ਇਸ ਕਰਕੇ ਨਾ ਤਾਂ ਇਹ ਠੰਡਾ ਹੈ ਤੇ ਨਾ ਹੀ ਗਰਮ ਹੈ। ਹੁਣ ਅਸੀਂ ਰੈਸਿਪੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਪੈਨ ਲੈ ਕੇ ਬਿਲਕੁਲ ਹੀ ਮੱਠੀ ਅੱਗ ਤੇ ਅਸੀਂ ਗੁੜ ਨੂੰ ਪਿਘਲਾ ਲੈਣਾ ਹੈ। ਗੁੜ ਕੁੱਟਿਆ ਹੋਇਆ ਹੈ, ਇਸ ਕਰਕੇ ਕੁਝ ਸਕਿੰਟਾਂ ਦੇ ਵਿੱਚ ਹੀ ਇਹ ਪਿਘਲ ਜਾਏਗਾ। ਅਸੀਂ ਗੁੜ ਨੂੰ ਬਹੁਤ ਜ਼ਿਆਦਾ ਪਕਾਉਣਾ ਨਹੀਂ ਹੈ, ਇਸ ਕਰਕੇ ਸਾਰਾ ਹੀ ਕੰਮ ਬਹੁਤ ਹੀ ਤੇਜ਼ ਕਰਨਾ ਹੈ। ਜਿਵੇਂ ਹੀ ਗੁੜ ਮੈਲਟ ਹੋਣਾ ਸ਼ੁਰੂ ਹੋ ਜਾਏ ਅਸੀਂ ਇਸ ਦੇ ਵਿੱਚ 1 ਤੋਂ 1.5 ਚਮਚ ਸਰੋਂ ਦਾ ਤੇਲ ਪਾ ਦਿਆਂਗੇ। ਬਹੇੜੇ ਦਾ ਚੂਰਨ ਰੁੱਖਾ ਹੁੰਦਾ ਹੈ, ਉਹ ਕਫ ਤੇ ਪਿੱਤ ਨੂੰ ਸ਼ਮਨ ਕਰਨ ਵਾਲਾ ਹੈ। ਸਰੀਰ ਵਿੱਚ ਗਰਮੀ ਵੀ ਪੈਦਾ ਨਹੀਂ ਕਰਦਾ ਤੇ ਬਲਗਮ ਨੂੰ ਵੀ ਖਤਮ ਕਰਦਾ ਹੈ, ਪਰ ਰੁੱਖਾ ਹੋਣ ਕਰਕੇ ਵਾਤ ਵਧਾ ਸਕਦਾ ਹੈ। ਅਸੀਂ ਇਸ ਦਵਾਈ ਨੂੰ ਤ੍ਰਿਦੋਸ਼ ਸ਼ਾਮਕ ਬਣਾਉਣਾ ਚਾਹੁੰਦੇ ਹਾਂ, ਯਾਨੀ ਕਿ ਤਿੰਨਾਂ ਦੋਸ਼ਾਂ ਤੇ ਕੰਮ ਕਰੇ ਤੇ ਸਭ ਦੇ ਲਈ ਫਾਇਦੇਮੰਦ ਹੋਵੇ। ਇਸ ਕਰਕੇ ਅਸੀਂ 1 ਤੋਂ 1.5 ਚਮਚ ਇਸ ਦੇ ਅੰਦਰ ਤੇਲ ਪਾ ਦਿਆਂਗੇ ਤੇ ਤੇਲ ਨਾਲ ਗੁੜ ਹੋਰ ਵੀ ਜ਼ਿਆਦਾ ਆਸਾਨੀ ਨਾਲ ਪਿਘਲ ਜਾਏਗਾ ਤੇ ਇਸ ਦਵਾਈ ਦਾ ਰੁੱਖਾਪਨ ਵੀ ਖਤਮ ਹੋ ਜਾਂਦਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਜ਼ਿਆਦਾਤਰ ਖੰਘ ਸੁੱਕੀ ਵੀ ਛਿੜਦੀ ਹੈ ਔਰ ਲਗਾਤਾਰ ਚੱਲਦੀ ਰਹਿੰਦੀ ਹੈ ਤੇ ਸੁੱਕੀ ਖੰਘ ਦੇ ਵਿੱਚ ਸਾਨੂੰ ਤੇਲ ਦੀ ਵਰਤੋਂ ਜਿਹੜੀ ਹੈ ਉਹ ਬਹੁਤ ਫਾਇਦਾ ਕਰਦੀ ਹੈ ਤੇ ਇਸ ਦੇ ਨਾਲ ਜੇ ਬਲਗਮ ਹੈ ਤਾਂ ਵੀ ਇਹ ਠੀਕ ਰਹਿੰਦਾ ਹੈ, ਕਿਉਂਕਿ ਬਹੇੜਾ ਜਿਹੜਾ ਹੈ ਤੇ ਵਿੱਚ ਅਸੀਂ ਕਾਲੀ ਮਿਰਚ ਪਾਈ ਹੈ, ਥੋੜਾ ਅਸੀਂ ਗੁੜ ਲਿਆ ਹੈ, ਤਾਂ ਇਹ ਸਾਰੀਆਂ ਚੀਜ਼ਾਂ ਬਲਗਮ ਨੂੰ ਖਤਮ ਕਰਨ ਤੇ ਵੀ ਮਦਦ ਕਰਦੀਆਂ ਹਨ। ਹੁਣ ਇਸ ਦੇ ਵਿੱਚ 1/4 ਚਮਚ ਮੈਂ ਕਾਲਾ ਨਮਕ ਪਾ ਰਹੀ ਹਾਂ ਤੇ ਕਾਲਾ ਨਮਕ ਜਿਹੜਾ ਹੈ ਇਹ ਵੀ ਦਵਾਈ ਨੂੰ ਅੰਦਰ ਤੱਕ ਐਬਜ਼ੌਰਬ ਕਰਾਉਣ ਦੇ ਵਿੱਚ ਮਦਦ ਕਰਦਾ ਹੈ ਤੇ ਕਫ ਨੂੰ ਪਿਘਲਾ ਕੇ ਪੇਟ ਦੇ ਵਿੱਚ ਲੈ ਕੇ ਆਉਣ ਦੇ ਵਿੱਚ ਮਦਦ ਕਰਦਾ ਹੈ ਤੇ ਗਲੇ ਨੂੰ ਵੀ ਸਾਫ਼ ਕਰਦਾ ਹੈ। ਇਸ ਕਰਕੇ ਇਹ ਵੀ ਬਹੁਤ ਫਾਇਦੇਮੰਦ ਹੈ। ਇਸ ਨੂੰ ਮਿਲਾਉਂਦਿਆਂ ਹੀ ਅਸੀਂ ਨਾਲ ਦੀ ਨਾਲ ਬਹੇੜੇ ਦਾ ਚੂਰਨ ਇਸ ਦੇ ਅੰਦਰ ਪਾ ਦੇਣਾ ਹੈ। ਕਾਲੀ ਮਿਰਚ ਅਸੀਂ ਪਹਿਲਾਂ ਹੀ ਇਸ ਦੇ ਅੰਦਰ ਰਲਾ ਦਿੱਤੀ ਸੀ। ਹੁਣ ਬਹੁਤ ਹੀ ਤੇਜ਼ ਹੱਥ ਚਲਾਉਂਦੇ ਹੋਏ ਸਾਰੇ ਚੂਰਨ ਨੂੰ ਅਸੀਂ ਗੁੜ ਦੇ ਨਾਲ ਮਿਕਸ ਕਰ ਲੈਣਾ ਹੈ।
ਜਿਨ੍ਹਾਂ ਦੇ ਸਰੀਰ ਵਿੱਚ ਬਲਗਮ ਹੈ, ਕਫ ਹੈ ਜਾਂ ਫਿਰ ਬਹੁਤ ਜ਼ਿਆਦਾ ਦਰਦ ਹੈ, ਉਹਨਾਂ ਲਈ ਇਹ ਦਵਾਈ ਇਸੇ ਤਰ੍ਹਾਂ ਬਹੁਤ ਜ਼ਿਆਦਾ ਚੰਗੀ ਹੈ। ਪਰ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਨੂੰ ਲੋੜ ਤੋਂ ਜ਼ਿਆਦਾ ਗਰਮੀ ਉਹਨਾਂ ਦੇ ਸਰੀਰ ਅੰਦਰ ਹੁੰਦੀ ਹੈ, ਬਹੁਤ ਤੇਜ਼ਾਬ ਬਣਦਾ ਹੈ, ਬਹੁਤ ਜਲਨ ਹੁੰਦੀ ਹੈ। ਉਹ ਸਰੋਂ ਦੇ ਤੇਲ ਦੀ ਜਗ੍ਹਾ 2 ਚਮਚ ਦੇਸੀ ਘਿਓ ਇਸ ਦੇ ਵਿੱਚ ਪਾ ਸਕਦੇ ਹਨ। ਇਸ ਤਰੀਕੇ ਪਿੱਤ ਰੋਗੀ ਜਿਨ੍ਹਾਂ ਨੂੰ ਖੰਘ ਦੀ, ਐਲਰਜੀ ਦੀ, ਸਾਈਨਸ ਦੀ ਜਾਂ ਫਿਰ ਬਲਗਮ ਦੀ ਦਿੱਕਤ ਹੈ, ਉਹ ਇਸ ਤੋਂ ਰਾਹਤ ਪਾ ਸਕਦੇ ਹਨ। ਕਈਆਂ ਨੂੰ ਸਾਹ ਦੀ ਤਕਲੀਫ ਹੁੰਦੀ ਹੈ, ਦਮੇ ਦੀ ਬਹੁਤ ਪੁਰਾਣੀ ਤਕਲੀਫ ਹੈ, ਪਰ ਨਾਲ-ਨਾਲ ਬਹੁਤ ਗਰਮੈਸ਼ ਵੀ ਹੁੰਦੀ ਹੈ, ਤਾਂ ਉਸ ਤਰ੍ਹਾਂ ਵੀ ਅਸੀਂ ਦੇਸੀ ਘਿਓ ਪਾ ਕੇ ਇਸ ਦਵਾਈ ਨੂੰ ਬਣਾ ਸਕਦੇ ਹਾਂ। ਗੈਸ ਨੂੰ ਬੰਦ ਕਰਕੇ ਅਸੀਂ ਪਹਿਲਾਂ ਚੰਗੀ ਤਰ੍ਹਾਂ ਇਸ ਮਿਸ਼ਰਣ ਨੂੰ ਮਿਕਸ ਕਰ ਲੈਂਦੇ ਹਾਂ ਤੇ ਇਸ ਦੀਆਂ ਗੋਲੀਆਂ ਜਦੋਂ ਅਸੀਂ ਬਣਾਉਣੀਆਂ ਹਨ ਤਾਂ ਇਹ ਗਰਮ ਦੀਆਂ ਹੀ ਬਣਨਗੀਆਂ। ਜਦੋਂ ਇਹ ਠੰਡਾ ਹੋ ਜਾਏਗਾ ਤਾਂ ਇਸ ਦੀਆਂ ਗੋਲੀਆਂ ਨਹੀਂ ਬਣ ਸਕਦੀਆਂ। ਜਾਂ ਫਿਰ ਤੁਸੀਂ ਬਹੁਤ ਆਸਾਨੀ ਨਾਲ ਗੋਲੀਆਂ ਤਿਆਰ ਕਰਨਾ ਚਾਹੁੰਦੇ ਹੋ ਤਾਂ ਗੁੜ ਦੀ ਮਾਤਰਾ ਥੋੜੀ ਜਿਹੀ ਅਸੀਂ ਖੁੱਲੀ ਪਾ ਸਕਦੇ ਹਾਂ, ਤਾਂ ਗੋਲੀਆਂ ਬਹੁਤ ਹੀ ਆਸਾਨੀ ਨਾਲ ਤਿਆਰ ਹੋ ਜਾਣਗੀਆਂ। ਗੋਲੀਆਂ ਬਣਾਉਣ ਤੋਂ ਪਹਿਲਾਂ ਅਸੀਂ ਹੱਥਾਂ ਤੇ ਥੋੜਾ ਜਿਹਾ ਸਰੋਂ ਦਾ ਤੇਲ ਲਗਾ ਲਵਾਂਗੇ ਤੇ ਉਸ ਤੋਂ ਬਾਅਦ ਅਸੀਂ ਬਹੁਤ ਹੀ ਆਸਾਨੀ ਨਾਲ ਗਰਮ ਦੀਆਂ ਹੀ ਗੋਲੀਆਂ ਤਿਆਰ ਕਰ ਲੈਣੀਆਂ ਹਨ। ਇਸ ਦਵਾਈ ਦੇ ਵਿੱਚ ਸਭ ਤੋਂ ਜਿਹੜਾ ਜ਼ਿਆਦਾ ਐਕਸ਼ਨ ਹੈ ਉਹ ਹੈ ਬਹੇੜੇ ਦੇ ਚੂਰਨ ਦਾ। ਇਹੀ ਕਾਰਨ ਹੈ ਕਿ ਮੈਂ ਇੱਥੇ ਗੁੜ ਥੋੜਾ ਜਿਹਾ ਘੱਟ ਮਾਤਰਾ ਦੇ ਵਿੱਚ ਲਿਆ ਹੈ। ਆਓ ਹੁਣ ਅਸੀਂ ਗੋਲੀਆਂ ਬਣਾਉਣ ਦੇ ਨਾਲ-ਨਾਲ ਬਹੇੜੇ ਬਾਰੇ ਪੂਰੀ ਜਾਣਕਾਰੀ ਲਈਏ। ਆਯੁਰਵੇਦ ਵਿੱਚ ਅਸੀਂ ਕਿਸੇ ਇੱਕ ਚੀਜ਼ ਨੂੰ ਦੇਖ ਕੇ ਇਹ ਨਹੀਂ ਕਹਿ ਸਕਦੇ ਕਿ ਇਹ ਦਰਵਯ ਗਰਮ ਹੈ ਜਾਂ ਠੰਡਾ ਹੈ। 4 ਚੀਜ਼ਾਂ ਨਾਲ ਅਸੀਂ ਦੇਖਦੇ ਹਾਂ ਕਿ ਦਰਵਯ ਗਰਮ ਹੈ ਜਾਂ ਠੰਡਾ: ਰਸ, ਗੁਣ, ਵੀਰਯ ਤੇ ਵਿਪਾਕ। ਇਸ ਕਰਕੇ ਚਾਰਾਂ ਦਾ ਬੈਲੈਂਸ ਕਰਕੇ ਕੁਝ ਚੀਜ਼ਾਂ ਬਹੁਤ ਜ਼ਿਆਦਾ ਗਰਮ ਹੁੰਦੀਆਂ ਹਨ, ਕੁਝ ਚੀਜ਼ਾਂ ਠੰਡੀਆਂ ਹੁੰਦੀਆਂ ਹਨ ਤੇ ਕੁਝ ਚੀਜ਼ਾਂ ਬੈਲੈਂਸ ਹੁੰਦੀਆਂ ਹਨ। ਉਸ ਹਿਸਾਬ ਨਾਲ ਇਹ ਤੈਅ ਕੀਤਾ ਜਾਂਦਾ ਹੈ ਕਿ ਕਿਹੜੀ ਚੀਜ਼ ਵਾਤ ਦੋਸ਼ ਲਈ ਚੰਗੀ ਹੈ, ਕਿਹੜੀ ਪਿੱਤ ਲਈ ਤੇ ਕਿਹੜੀ ਕਫ ਲਈ। ਜੇ ਬਹੇੜੇ ਦੀ ਗੱਲ ਕਰੀਏ ਤਾਂ ਇਹ ਆਪਣੇ ਰਸ, ਗੁਣ, ਵੀਰਯ, ਵਿਪਾਕ ਕਰਕੇ ਕਫ ਤੇ ਪਿੱਤ ਦਾ ਸ਼ਮਨ ਕਰਦਾ ਹੈ, ਪਰ ਰੁੱਖਾ ਹੋਣ ਕਰਕੇ ਬਹੁਤ ਜ਼ਿਆਦਾ ਮਾਤਰਾ ਵਿੱਚ ਵਰਤੀਏ ਤਾਂ ਵਾਤ ਵਧਾ ਸਕਦਾ ਹੈ। ਇਸ ਕਰਕੇ ਅਸੀਂ ਇਸ ਨੂੰ ਕਦੀ ਵੀ ਰੁੱਖਾ ਵਰਤਦੇ ਹੀ ਨਹੀਂ। ਇਸ ਦੇ ਨਾਲ ਅਸੀਂ ਤੇਲ ਦੀ ਵਰਤੋਂ ਕੀਤੀ ਹੈ ਜਾਂ ਫਿਰ ਇਸ ਨੂੰ ਮਿਕਸ ਕੀਤਾ ਜਾਂਦਾ ਹੈ ਕਿਸੇ ਨਾ ਕਿਸੇ ਦਵਾਈ ਬਣਾਉਣ ਦੇ ਲਈ, ਤਾਂ ਉਸ ਵਾਤ ਦੋਸ਼ ਨੂੰ ਕੰਟਰੋਲ ਕਰ ਲਿਆ ਜਾਂਦਾ ਹੈ। ਬਹੇੜੇ ਦੀ ਖਾਸੀਅਤ ਇਹ ਹੈ ਕਿ ਇਹ ਰੋਗ ਨੂੰ ਜੜੋਂ ਕੱਟਦਾ ਹੈ। ਜਿਨ੍ਹਾਂ ਨੂੰ ਖਾਂਸੀ, ਜ਼ੁਕਾਮ ਤੇ ਐਲਰਜੀ ਦੀ ਦਿੱਕਤ ਹੁੰਦੀ ਹੈ ਤੇ ਸਾਹ ਦੀਆਂ ਪਰੇਸ਼ਾਨੀਆਂ ਹੁੰਦੀਆਂ ਹਨ, ਜਦੋਂ ਵੀ ਇਸ ਤਰ੍ਹਾਂ ਮੌਸਮ ਬਦਲਦਾ ਹੈ ਜਾਂ ਕਦੀ ਧੂੜ ਮਿੱਟੀ ਵਾਲਾ ਜ਼ਿਆਦਾ ਮੌਸਮ ਹੋ ਜਾਂਦਾ ਹੈ ਜਾਂ ਜਿਹੜੀਆਂ ਜਗ੍ਹਾਵਾਂ ਤੇ ਪ੍ਰਦੂਸ਼ਣ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਉਹਨਾਂ ਦਾ ਜੀਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ, ਕਿਉਂਕਿ ਸਾਡਾ ਜਿਹੜਾ ਸਰੀਰ ਹੈ ਉਹ ਸਾਹ ਤੇ ਹੀ ਨਿਰਭਰ ਕਰਦਾ ਹੈ। ਜੇ ਸਾਹ ਹੀ ਚੰਗੀ ਤਰ੍ਹਾਂ ਨਹੀਂ ਆਉਂਦਾ ਤਾਂ ਜੀਣਾ ਬਹੁਤ ਔਖਾ ਹੋ ਜਾਂਦਾ ਹੈ। ਇਸ ਕਰਕੇ ਇਹ ਉਹਨਾਂ ਲੋਕਾਂ ਦੇ ਲਈ ਰਸਾਇਣ ਦਾ ਕੰਮ ਕਰਦਾ ਹੈ ਤੇ ਇਸ ਤਰ੍ਹਾਂ ਦੀ ਚੀਜ਼ ਨੂੰ ਤੁਸੀਂ ਇਸ ਮੌਸਮ ਦੇ ਵਿੱਚ ਖਾਸ ਤੌਰ ਤੇ ਪ੍ਰੀਕਾਸ਼ਨ ਦੇ ਤੌਰ ਤੇ ਵੀ ਲੈ ਸਕਦੇ ਹੋ। ਜਿਸ ਤਰ੍ਹਾਂ ਜਦੋਂ ਵੀ ਮੌਸਮ ਬਦਲੇ ਜਾਂ ਤੁਹਾਨੂੰ ਪਤਾ ਹੈ ਕਿ ਧੂੜ ਮਿੱਟੀ ਤੇ ਐਲਰਜੀ ਵਾਲਾ ਜ਼ਿਆਦਾ ਮੌਸਮ ਹੈ, ਤਾਂ ਤੁਸੀਂ 1 ਮਹੀਨੇ ਦੇ ਲਈ ਇਸ ਤਰ੍ਹਾਂ ਦੀਆਂ ਗੋਲੀਆਂ ਬਣਾ ਕੇ ਰੱਖ ਸਕਦੇ ਹੋ ਤੇ ਰੋਜ਼ਾਨਾ 1 ਤੋਂ 2 ਗੋਲੀਆਂ ਜਿਹੜੀਆਂ ਹਨ ਇਹ ਚੂਸ ਸਕਦੇ ਹੋ ਆਪਣੇ ਲੰਗਸ ਨੂੰ ਤੰਦਰੁਸਤੀ ਦੇਣ ਲਈ, ਆਪਣੇ ਆਪ ਨੂੰ ਖੰਘ ਤੋਂ ਬਚਾਉਣ ਲਈ। ਜਿਸ ਤਰ੍ਹਾਂ ਕਿ ਜਿਹੜੇ ਲੋਕ ਠੀਕ ਹਨ ਪਰ ਉਹਨਾਂ ਨੂੰ ਫਿਰ ਵੀ ਥੋੜੀ ਪਰੇਸ਼ਾਨੀ ਹੁੰਦੀ ਹੈ ਤਾਂ ਉਹ ਰੋਜ਼ਾਨਾ ਦੀ 1 ਗੋਲੀ 30 ਦਿਨਾਂ ਵਾਸਤੇ ਲੈ ਸਕਦੇ ਹਨ। ਜਿਨ੍ਹਾਂ ਨੂੰ ਇਸ ਸਮੇਂ ਆ ਕੇ ਪਰੇਸ਼ਾਨੀ ਹੋ ਜਾਂਦੀ ਹੈ, ਬਾਕੀ ਸਾਰਾ ਸਾਲ ਠੀਕ ਰਹਿੰਦੇ ਹਨ, ਉਹ ਸਵੇਰੇ ਸ਼ਾਮ 2 ਗੋਲੀਆਂ ਲੈ ਸਕਦੇ ਹਨ। ਪਰ ਜਿਹੜੇ ਬਹੁਤ ਪੁਰਾਣੇ ਰੋਗੀ ਹਨ ਤੇ ਉਹਨਾਂ ਨੂੰ ਸਾਰਾ ਸਾਲ ਹੀ ਦਿੱਕਤ ਰਹਿੰਦੀ ਹੈ ਤਾਂ ਉਹ 2 ਤੋਂ 3 ਗੋਲੀਆਂ ਵੀ ਲੈ ਸਕਦੇ ਹਨ। ਪਰ ਜੇ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਦਵਾਈ ਲੈ ਰਹੇ ਹੋ ਤਾਂ 1 ਮਹੀਨੇ ਤੋਂ ਜ਼ਿਆਦਾ ਬਿਲਕੁਲ ਵੀ ਨਾ ਲਓ। ਜੇ ਤੁਹਾਨੂੰ ਜ਼ਿਆਦਾ ਪਰੇਸ਼ਾਨੀ ਹੈ ਤਾਂ ਹਮੇਸ਼ਾ ਕਿਸੇ ਆਯੁਰਵੈਦਿਕ ਚਿਕਿਤਸਕ ਦੀ ਸਲਾਹ ਨਾਲ ਹੀ ਲੰਬੇ ਸਮੇਂ ਤੱਕ ਦਵਾਈ ਲਓ, ਬੇਸ਼ੱਕ ਉਹ ਹਰਬਸ ਹੀ ਕਿਉਂ ਨਾ ਹੋਣ। ਕਿਉਂਕਿ ਜੇ ਅਸੀਂ ਕਹਿੰਦੇ ਹਾਂ ਕਿ ਕਣਕ ਵਰਗੀ ਰੋਜ਼ਾਨਾ ਖਾਣ ਵਾਲੀ ਚੀਜ਼ ਜੇ ਸਾਨੂੰ ਦਿੱਕਤ ਕਰ ਸਕਦੀ ਹੈ ਤਾਂ ਇਹ ਤਾਂ ਫਿਰ ਵੀ ਦਵਾਈ ਹੈ। ਖਾਂਸੀ ਤੇ ਐਲਰਜੀ ਤੋਂ ਇਲਾਵਾ ਬਹੇੜਾ ਪੇਟ ਨੂੰ ਸਾਫ਼ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ। ਜਿਨ੍ਹਾਂ ਨੂੰ ਬਵਾਸੀਰ ਦੀ ਸ਼ਿਕਾਇਤ ਹੈ ਜਾਂ ਫਿਰ ਬਹੁਤ ਜ਼ਿਆਦਾ ਕਬਜ਼ ਰਹਿੰਦੀ ਹੈ, ਉਹਨਾਂ ਲਈ ਵੀ ਫਾਇਦੇਮੰਦ ਹੈ। ਤੇ ਐਲਰਜੀ ਤੇ ਸਾਹ ਦੇ ਜਿਹੜੇ ਪੇਸ਼ੈਂਟ ਹਨ, ਇਹਨਾਂ ਦੇ ਵਿੱਚ ਵੀ ਜੇ ਪੇਟ ਖੁੱਲ ਕੇ ਸਾਫ਼ ਹੁੰਦਾ ਹੈ ਤਾਂ ਜਿਹੜੀ ਬਲਗਮ ਹੈ ਜਾਂ ਜਿਹੜਾ ਗੰਦਗੀ ਹੈ ਸਰੀਰ ਦੀ ਜੰਮੀ ਹੋਈ, ਉਹ ਮਲ ਦੁਆਰ ਰਾਹੀਂ ਬਾਹਰ ਨਿਕਲ ਜਾਂਦੀ ਹੈ। ਜਿਵੇਂ ਸਰੀਰ ਸਾਫ਼ ਹੁੰਦਾ ਹੈ ਉਵੇਂ ਤੁਸੀਂ ਤੰਦਰੁਸਤੀ ਵੱਲ ਜਾਂਦੇ ਰਹਿੰਦੇ ਹੋ। ਤੇ ਇਸ ਦੇ ਵਿੱਚ ਇੱਕ ਖਾਸ ਤੌਰ ਤੇ ਲਿਖਿਆ ਹੈ ਕਿ ਤਮ ਕੇਤੂ ਵਿਰੇਚਨਮ। ਤਮ ਜਦੋਂ ਸ਼ਵਾਸ ਚੜਦਾ ਹੈ, ਜਿਨ੍ਹਾਂ ਨੂੰ ਸਾਹ ਚੜਦਾ ਹੈ, ਦਮੇ ਦੇ ਰੋਗੀ ਹਨ, ਉਹ ਜਿੰਨਾ ਚੰਗੀ ਤਰ੍ਹਾਂ ਉਹਨਾਂ ਦਾ ਪੇਟ ਸਾਫ਼ ਹੋਏਗਾ ਓਨਾ ਜਲਦੀ ਉਹਨਾਂ ਨੂੰ ਆਰਾਮ ਆਉਂਦਾ ਹੈ। ਸਾਹ, ਖੰਘ ਤੇ ਐਲਰਜੀ ਤੋਂ ਇਲਾਵਾ ਬਹੇੜਾ ਹਾਰਟ ਦੇ ਰੋਗੀਆਂ ਲਈ ਵੀ ਚੰਗਾ ਹੁੰਦਾ ਹੈ, ਕਿਉਂਕਿ ਇਹ ਕੋਲੇਸਟ੍ਰੋਲ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦਾ ਹੈ। ਇੱਕ ਤਾਂ ਇਹ ਅਗਨੀ ਨੂੰ ਠੀਕ ਕਰਦਾ ਹੈ, ਦੂਸਰਾ ਹੈ ਜੰਮੀ ਹੋਈ ਗੰਦਗੀ ਨੂੰ ਬਾਹਰ ਕੱਢਣ ਦਾ ਕੰਮ ਕਰਦਾ ਹੈ ਤੇ ਐਂਟੀ ਇਨਫਲੇਮੇਟਰੀ ਹੋਣ ਕਰਕੇ ਜੋੜਾਂ ਦੇ ਦਰਦ ਵਿੱਚ ਜਾਂ ਪੁਰਾਣੇ ਗਠੀਏ ਵਿੱਚ ਵੀ ਇਸ ਦਾ ਬਹੁਤ ਚੰਗਾ ਰੋਲ ਹੈ।
ਜਿਨ੍ਹਾਂ ਨੂੰ ਵਾਰ-ਵਾਰ ਬੁਖਾਰ ਆਉਂਦਾ ਹੈ ਜਾਂ ਫਿਰ ਟਾਈਫਾਇਡ ਜਿਹੜਾ ਹੈ ਜਿਵੇਂ ਹਰ ਸਾਲ ਹੀ ਕਈਆਂ ਨੂੰ ਹੁੰਦਾ ਰਹਿੰਦਾ ਹੈ, ਤਾਂ ਉਹਨਾਂ ਰੋਗੀਆਂ ਦੇ ਲਈ ਵੀ ਬਹੇੜਾ ਜਿਹੜਾ ਹੈ ਉਹ ਬਹੁਤ ਵਧੀਆ ਹੈ। ਤਾਂ ਮੌਸਮ ਬਦਲਣ ਦੇ ਨਾਲ ਜੇ ਤੁਸੀਂ ਇਹ ਇੱਕ ਗੋਲੀ ਸਿਰਫ ਪ੍ਰੀਕਾਸ਼ਨ ਦੇ ਤੌਰ ਤੇ ਹੀ 15 ਤੋਂ 20 ਦਿਨ 30 ਦਿਨ ਤੱਕ ਲੈ ਲੈਂਦੇ ਹੋ ਤਾਂ ਇਹ ਤੁਹਾਨੂੰ ਸਿਰਫ ਖੰਘ ਜ਼ੁਕਾਮ ਜਾਂ ਐਲਰਜੀ ਹੀ ਨਹੀਂ ਸਗੋਂ ਬਾਕੀ ਹੋਰ ਕਈ ਰੋਗਾਂ ਤੋਂ ਬਚਾ ਸਕਦਾ ਹੈ ਤੇ ਤੁਹਾਡੀ ਇਮਿਊਨਿਟੀ ਨੂੰ ਵੀ ਸਟਰੋਂਗ ਕਰ ਸਕਦਾ ਹੈ। ਜਿਹੜੇ ਬਵਾਸੀਰ ਤੋਂ ਬਹੁਤ ਜ਼ਿਆਦਾ ਤੰਗ ਹਨ ਉਹ ਵੀ ਇਸ ਨੂੰ ਲੈ ਸਕਦੇ ਹਨ ਕਿਉਂਕਿ ਇਸ ਦੇ ਨਾਲ ਮਲ ਜਿਹੜਾ ਹੈ ਉਹ ਥੋੜਾ ਸੌਫਟ ਹੁੰਦਾ ਹੈ ਤੇ ਬਵਾਸੀਰ ਦੇ ਵਿੱਚ ਵੀ ਇਹ ਬਹੁਤ ਆਰਾਮ ਦਿੰਦਾ ਹੈ। ਇਸ ਗੋਲੀ ਨੂੰ ਤੁਸੀਂ ਥੋੜਾ ਜਿਹਾ ਤੋੜ ਕੇ ਚੂਸਦੇ ਰਹਿ ਸਕਦੇ ਹੋ। ਜਿਵੇਂ ਖਾਣਾ ਖਾਦੇ ਨੂੰ ਅੱਧਾ ਘੰਟਾ ਹੋ ਜਾਏ ਤਾਂ ਉਸ ਤੋਂ ਬਾਅਦ ਅਸੀਂ ਇਹ ਗੋਲੀ ਲੈ ਸਕਦੇ ਹਾਂ ਤੇ ਨਾਲ ਕੋਸਾ ਪਾਣੀ ਜਿਹੜਾ ਹੈ ਉਹ ਪੀ ਸਕਦੇ ਹਾਂ। ਤੇ ਜਦੋਂ ਤੁਸੀਂ ਗੋਲੀਆਂ ਬਣਾ ਰਹੇ ਹੋ ਗਰਮ ਦੀਆਂ ਹੀ ਗੋਲੀਆਂ ਬਣਨਗੀਆਂ। ਜੇ ਇਹ ਜ਼ਿਆਦਾ ਠੰਡੀ ਹੋ ਜਾਏ ਤਾਂ ਤੁਸੀਂ ਇਸ ਨੂੰ ਥੋੜਾ ਜਿਹਾ ਸੇਕ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਸੇ ਤਰ੍ਹਾਂ ਇਸ ਦਾ ਪਾਊਡਰ ਜਿਹੜਾ ਹੈ ਉਹ ਵੀ ਰੱਖ ਸਕਦੇ ਹੋ ਤੇ ਅੱਧਾ ਚਮਚ ਜਿਹੜਾ ਇਹਦਾ ਪਾਊਡਰ ਹੈ ਉਸ ਨੂੰ ਪਾਣੀ ਦੇ ਨਾਲ ਲਿਆ ਜਾ ਸਕਦਾ ਹੈ। ਅਕਸਰ ਹੀ ਇਸ ਮੌਸਮ ਦੇ ਵਿੱਚ ਸਕਿਨ ਦੀ ਐਲਰਜੀ ਜਿਹੜੀ ਹੈ ਉਹ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਕਈਆਂ ਨੂੰ ਇਸ ਧੂੜ ਮਿੱਟੀ ਤੋਂ ਵੀ ਬਹੁਤ ਜ਼ਿਆਦਾ ਸਕਿਨ ਦੀ ਐਲਰਜੀ ਹੋ ਜਾਂਦੀ ਹੈ। ਉਸ ਦੇ ਉੱਪਰ ਵੀ ਇਹ ਬਹੁਤ ਹੀ ਵਧੀਆ ਕੰਮ ਕਰਦਾ ਹੈ। ਇਹ ਜਿਹੜੀਆਂ ਟੈਬਲੇਟਸ ਨੇ ਗੋਲੀਆਂ ਨੇ ਸਾਡੇ ਕੋਲ ਬਣ ਕੇ ਤਿਆਰ ਨੇ। ਇਹ ਕੁਝ ਪਾਊਡਰ ਜਿਹੜਾ ਹੈ ਇਹ ਠੰਡਾ ਹੋ ਗਿਆ, ਚਾਹੇ ਤਾਂ ਇਸ ਨੂੰ ਅਸੀਂ ਥੋੜਾ ਜਿਹਾ ਗਰਮ ਕਰਕੇ ਗੋਲੀਆਂ ਬਣਾ ਸਕਦੇ ਹਾਂ ਪਰ ਕਿਉਂਕਿ ਇਸ ਨੂੰ ਪਾਊਡਰ ਦੀ ਤਰ੍ਹਾਂ ਵੀ ਰੱਖਿਆ ਜਾ ਸਕਦਾ ਹੈ ਤੇ ਕਈਆਂ ਨੂੰ ਪਾਊਡਰ ਲੈਣਾ ਹੀ ਆਸਾਨ ਲੱਗਦਾ ਹੈ, ਇਸ ਕਰਕੇ ਇਸ ਨੂੰ ਥੋੜਾ ਜਿਹਾ ਮਸਲ ਕੇ ਇਕਸਾਰ ਕਰਕੇ ਅਸੀਂ ਇਸ ਨੂੰ ਸਟੋਰ ਕਰ ਸਕਦੇ ਹਾਂ ਤੇ ਅੱਧਾ ਚਮਚ ਦੀ ਮਾਤਰਾ ਵਿੱਚ ਇਹ ਜਿਹੜਾ ਪਾਊਡਰ ਹੈ ਇਸ ਨੂੰ ਵੀ ਅਸੀਂ 1 ਤੋਂ 2 ਵਾਰ ਦਿਨ ਦੇ ਵਿੱਚ ਲੈ ਸਕਦੇ ਹਾਂ ਪਾਣੀ ਦੇ ਨਾਲ। ਤੁਹਾਨੂੰ ਬਾਜ਼ਾਰ ਦੇ ਵਿੱਚੋਂ ਪੰਸਾਰੀ ਤੋਂ ਜਿਹੜਾ ਬਹੇੜਾ ਹੈ ਉਹ ਬਿਨਾਂ ਬੀਜ ਵਾਲਾ ਵੀ ਬਹੇੜੇ ਦੇ ਛਿਲਕੇ ਜਿਹੜੇ ਨੇ ਉਹ ਵੀ ਆਸਾਨੀ ਨਾਲ ਮਿਲ ਜਾਂਦੇ ਹਨ ਤੇ ਜਿਨ੍ਹਾਂ ਨੂੰ ਪੀਸਣਾ ਬਹੁਤ ਆਸਾਨ ਹੈ। ਥੋੜਾ ਜਿਹਾ ਪਹਿਲਾਂ ਇਮਾਮ ਦਸਤੇ 'ਚ ਕੁੱਟ ਲਵੋ ਤੇ ਫਿਰ ਗ੍ਰਾਈਂਡਰ ਦੇ ਵਿੱਚ ਪੀਸ ਕੇ ਉਹਦਾ ਪਾਊਡਰ ਅਸੀਂ ਤਿਆਰ ਕਰ ਸਕਦੇ ਹਾਂ। ਡਾਇਬੀਟੀਜ਼ ਦੇ ਰੋਗੀਆਂ ਲਈ ਵੀ ਇਹ ਬਹੁਤ ਜ਼ਿਆਦਾ ਵਧੀਆ ਹੈ ਪਰ ਡਾਇਬੀਟੀਜ਼ ਦੇ ਰੋਗੀ ਇਸ ਨੂੰ ਗੁੜ ਨਾਲ ਨਾ ਲੈਣ, ਥੋੜੇ ਜਿਹੇ ਤੇਲ ਦੇ ਵਿੱਚ ਜਾਂ ਘਿਓ ਦੇ ਵਿੱਚ ਮਿਕਸ ਕਰਕੇ ਉਸ ਨੂੰ ਕੋਸੇ